शादी भाई सज के आए हुए हैं जी, कृपा करो कृपा सब सोच पवित्रा मंडाव होगा नाई का जी भोगला हो प्रसाद को सिद्ध प्रसाद सार संत बख्शो ऐश्वर्य जो भी माई भाई दिल सुन पिटाना लेके हाजिर हुई मन सर्वात संगत दिया पिटाना जी करिया हाजरिया जी के चलानिया पातशाह जी तू गुरु आसरा गुरु परम पातशाह जी बेअंत माया दर्श हो गया जी ना बेअंत माया ईश्वर जाने पर कुर्ता ने काल पर कुर्ता करने ऐश्वर्य कृपा करो तो पावन पवित्र हुक्म नामे बख्श के हुक्म नामे ते चलते बाल बुद्धि बख्श कर सही पैर मिलो जिना मिले आप जिना नाम जिता के श्री गुरु नानक नाम चढ़ती बलाया वाहेगुरु जी का खालसा वाहेगुरु जी का खालसा वाहेगुरु जी की फतह। अज आपां ओ महान परोपकारी ग्रंथकारी स्वरूप धन धन बाबा ईश्वर श्री महाराज जी का पुत्र जपदा गुरु आसर बाबू बोले उस गुरद्वारा साहब में मनाया जा रहा है। साढ़े बहुत ही सत्कार जो भाई साहब भाई जगविंदर सिंह जी ने कीर्तन द्वारा बाबा जी ने साखियां सामने तो सुना के जाप किया है। तख्त चौहान वाले ख्वाजा नाजर प्रताप सतगुरु धन धन साहब श्री गुरु ग्रंथ साहब जी पुत्र पावन हजूरी अज गुरु आसरा ग्रुप वालों मनाए जा रहे धन धन बाबा ईश्वर सिंह जी के जन्म दिहाड़े के समागम च पुजी समुची गुरु रूप गुरु प्यारी साध संगत परिवारिक समा असली समा तो उही है आही घड़िया ने जिहड़ी आपां इत्थे लाई बाणी का कीर्तन करदे आ विचारां करदियां गुजारियां ने बड़बुलियां घड़ियां ने ते सतगुरु रहमत करदे इसे तरह मेरे भाई साहब मोती जी होनी इन्हां दा समुचा ग्रुप आने वाले समय के विच इसे तरह उपराले करता रहे संगतां चल पाउंदियां रहन ते समुचे प्रबंध करां जिथे मैं गुरुद्वारा प्रबंधक कमेटी दा ते पहुंचियां समुचियां शिक्षितां दा धन्नवाद करां उत्थे गुरु रूप साध संगत दा वी धन्नवाद करां बहुत बहुत धन्नवाद जी फतेह जी का वाहिगुरु जी का खालसा श्री वाहिगुरु जी की फतेह। सो साडे वीर ने साडे नौजवान पीढ़ी नूं इह सेध दित्ती क्योंकि आप देखते हैं कि जिड़िया गूम अपने बड़े वे यादव भुल जाते बिगड़ जाती है। सो समा बहुत चल चुका है। मैं बेनती करा भाई जोगिंदर सिंह जी नूं स्टेज पर आ कि अपना मान सम्मान लेके जा गुरु ग्रंथ साहिब का पुरना बहुत बहुत धन्यवाद किया जाता है। जो मेरे पंडाल के भरा सेवा करते हैं सर मैं हमेशा इन्होंने लिए मैं अपनी तरफ से भी मंगता परमात्मा को बस साढ़े भरावान को मालिक तरक्की बख्श दे बाबा जी का बहुत धन्यवाद हो गया बस। सो हम मैं साहिबगढ़ जो देवी के भरा भर्ती होया उन्होंने सम्मानित करा इकबाल सिंह सदवा जिन्हें नवी बख्शा उभरी है साढ़े भरा ने इन असं सम्मानित करा वाहगुरु जी का खालसा वाहगुरु जी की फतेह। ਸਬਕ ਉਹ ਵੀ ਸੂਰਮਾ ਪਕਾ
ਉਪਦੇਸ਼ ਕਰਨਾ। ਮਾਤਾ ਜੀ ਮੈਨੂੰ ਕਰਨ ਦਿਓ, ਮਾਤਾ ਜੀ ਮੈਨੂੰ ਕਰਨ ਦਿਓ। ਸਫਰੀ ਸ਼ਹੀਦਾਂ ਦੀਆਂ ਕੀਤੀਆਂ ਗਵਾਰ ਨੇ, ਸਫਰੀ ਸ਼ਹੀਦਾਂ ਦੀਆਂ ਕੀਤੀਆਂ ਗਵਾਰ ਨੇ। ਕਿੰਨਾ ਲਹੂ ਦਿੱਤਾ ਮਾਤਾ ਗੁਜਰੀ ਦੇ ਨਾਲ ਨੇ, ਕਿੰਨਾ ਲਹੂ ਦਿੱਤਾ ਮਾਤਾ ਗੁਜਰੀ ਦੇ ਨਾਲ ਨੇ। ਮੈਨੂੰ ਇੱਡਾ ਦੀ ਦਿਆ ਥਲੇ ਕਰਨ ਦਿਓ, ਮੈਨੂੰ ਇੱਡਾ ਦੀ ਦਿਆ ਥਲੇ ਕਰਨ ਦਿਓ। ਮਾਤਾ ਜੀ ਮੈਨੂੰ ਪੜ੍ਹਨ ਦਿਓ, ਮਾਤਾ ਜੀ ਮੈਨੂੰ ਪੜ੍ਹਨ ਦਿਓ। ਵਾਹਿਗੁਰੂ ਜੀ ਕਵਿਤਾ ਬੋਲਣ ਲੱਗੇ ਬਹੁਤ ਗਲਤੀਆਂ ਹੋਈਆਂ ਹੋਣਗੀਆਂ, ਬੱਚੇ ਸਮਝ ਕੇ ਮਾਫ਼ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੱਚਿਆਂ ਨੇ ਬਹੁਤ ਹੀ ਸੋਹਣੀ ਕਵਿਤਾ ਗਾਈ। ਸੋ ਹੁਣ ਆਪ ਵੱਲੋਂ ਇਹਨਾਂ ਨੂੰ ਬੱਚਿਆਂ ਨੂੰ ਜੋ ਸਨਮਾਨ ਕੀਤਾ ਜਾਵੇਗਾ। ਮੇਰੇ ਤੀ ਪਾਏ ਲਗੋ
ਤੇ ਜਿਹੜਾ ਇਤਿਹਾਸ ਹੈ ਮਹਾਂਪੁਰਸ਼ਾਂ ਦੇ ਜੀਵਨ ਦੀਆਂ ਝਲਕੀਆਂ ਨੂੰ ਜਦੋਂ ਆਪਾਂ ਸੁਣਦੇ ਹਾਂ, ਪੜ੍ਹਦੇ ਹਾਂ, ਉਹਨਾਂ ਨੂੰ ਕਮਾਉਂਦੇ ਹਾਂ, ਫਿਰ ਉਸ ਰੱਬ ਤੱਕ ਤੁਰਨ ਦਾ, ਪਹੁੰਚਣ ਦਾ, ਉਹਦੇ ਤੱਕ ਜਾਣ ਦਾ ਸਾਨੂੰ ਉਹ ਤਰੀਕਾ ਪੈਦਾ ਹੁੰਦਾ, ਤਰੀਕਾ ਬਣ ਜਾਂਦਾ। ਬਸ ਇਹਦਾ ਕੀ ਹੁੰਦਾ? ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ। ਗੁਰਬਾਣੀ ਦੇ ਬੋਲ, ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਰਚਨਾ ਦੇ ਬੋਲ, ਆਪਾਂ ਸਾਰਿਆਂ ਦੇ ਰਲ ਮਿਲ ਕੇ ਹਾਜ਼ਰੀ ਲਵਾਈ ਹੈ। ਸਤਿਗੁਰੂ ਜੀ ਵਚਨ ਕਰਦੇ ਪ੍ਰਣ ਮੇਲੇ ਦੇ ਤੋਂ ਪ੍ਰੀਤ ਮੰਨ ਲੱਗਦਾ। ਇਸ ਬੰਦੇ ਨੂੰ ਆਪਾਂ ਦੁਨੀਆਂ ਦੇ ਸਭ ਤੋਂ ਪਾਪੀ ਬੰਦਾ, ਅਕਿਰਤ ਘੜ ਬੰਦਾ, ਦੁਰਾਚਾਰੀ ਬੰਦਾ ਕਹਿੰਦੇ ਹਾਂ। ਇਸ ਬੰਦੇ ਨੂੰ ਅਸੀਂ ਆਪਣੀ ਨਿਗਾਹ ਦੇ ਨਾਲ ਇਹ ਪ੍ਰਗਟ ਕਰਦੇ ਹਾਂ ਕਿ ਇਹ ਬੰਦਾ ਸ਼ਰਾਬੀ ਕਬਾਬੀ ਹੈ, ਇਹ ਬੰਦਾ ਐਂਟੀ ਹੈ, ਇਹ ਬੰਦਾ ਗੁਨਾਹ ਕਰਦਾ, ਇਹ ਪਾਪੀ ਹੈ, ਇਹ ਰੱਬ ਦਾ ਨਾਮ ਨਹੀਂ ਲੈਂਦਾ। ਸਾਡੀ ਨਿਗਾਹ ਦੇ ਨਾਲ ਜਿਹੜਾ ਸਾਰਿਆਂ ਤੋਂ ਪਾਪੀ ਬੰਦਾ ਹੋਵੇ ਨਾ, ਉਹਦੀ ਬਾਹ ਫੜ ਕੇ ਜੇ ਉਹਨੂੰ ਵੀ ਪੁੱਛੀਏ ਨਾ, ਭਾਈ ਤੂੰ ਰੱਬ ਨੂੰ ਮਿਲਣਾ, ਉਹਨੇ ਵੀ ਕਹਿ ਦੇਣਾ ਵੀ ਜੇ ਕਿਤੇ ਰੱਬ ਨੂੰ ਬੁਲਾ ਦੇਵੇ ਤਾਂ ਮੇਰੇ ਵਾਸਤੇ ਰੱਬ ਨੂੰ ਹੀ। ਜਿਸ ਬੰਦੇ ਨੇ ਕਦੇ ਰੱਬ ਵੱਲ ਨੂੰ ਮੂੰਹ ਨਹੀਂ ਕੀਤਾ, ਰੱਬ ਨੂੰ ਯਾਦ ਨਹੀਂ ਕੀਤਾ, ਉਸ ਬੰਦੇ ਨੂੰ ਆ ਬਾਬਾ ਫੜ ਕੇ ਅੱਗੇ ਕਿ ਆ ਤੇ ਉਹ ਰੱਬ ਦੇ ਨੇੜੇ ਲੈ ਜਾਈਏ, ਰੱਬ ਬੁਲਾ ਦੀਏ, ਉਹਨੂੰ ਵੀ ਚਾਹ ਚੜ੍ਹ ਜਾਣਾ ਹੈ ਕਿ ਮੈਂ ਰੱਬ ਨੂੰ ਮਿਲਣਾ। ਕਹਿਣ ਤੋਂ ਮਤਲਬ ਕਿ ਹਰੇਕ ਬੰਦੇ ਦੇ ਅੰਦਰ ਚਾਹ ਹੁੰਦਾ ਹੈ, ਉੱਨੀ ਹੈ, ਪਾਪੀ ਹੈ, ਗੁਣੀ ਹੈ, ਔਗਣੀ ਹੈ, ਕਿ ਮੈਂ ਰੱਬ ਨੂੰ ਮਿਲਣਾ ਹੈ। ਹਰੇਕ ਦੇ ਅੰਦਰ ਚਾਹ ਹੁੰਦਾ ਹੈ, ਪਰ ਕੁਝ ਲੋਕਾਂ ਨੂੰ ਸਾਧਨ ਮਿਲ ਜਾਂਦਾ ਪ੍ਰਭੂ ਤੱਕ ਪਹੁੰਚਣ ਦਾ, ਕੁਝ ਲੋਕਾਂ ਨੂੰ ਸਾਧਨ ਨਹੀਂ ਮਿਲਦਾ। ਅੱਜ ਦਾ ਜਿਹੜਾ ਹਿਸਾਬ ਕਿਤਾਬ ਚੱਲਦਾ ਹੈ ਇੰਨਾ ਹੀ ਹੈ ਕਿ ਗੁਰਬਾਣੀ ਨੂੰ ਪੜ੍ਹੋ, ਗੁਰਬਾਣੀ ਦਾ ਅਭਿਆਸ ਕਰੋ, ਗੁਰਬਾਣੀ ਦੇ ਅਰਥ ਪੜ੍ਹੋ। ਕਿਤੇ ਜਾਣ ਦੀ ਲੋੜ ਨਹੀਂ, ਤੁਹਾਨੂੰ ਘਰੇ ਵੇਖਿਆ ਹੀ ਰੱਬ ਮਿਲ ਜਾਣਾ, ਰੱਬ ਮਿਲ ਜਾਣਾ। ਤੁਹਾਨੂੰ ਇਹਨਾਂ ਗੱਲਾਂ ਦਾ ਪਤਾ, ਸਾਨੂੰ ਵੀ ਪਤਾ ਹੈ, ਪਰ ਜੇ ਕਿਤੇ ਘਰ ਬੈਠੇ ਹੀ ਰੱਬ ਮਿਲਦਾ ਹੁੰਦਾ, ਘਰ ਬੈਠਿਆਂ ਹੀ ਰੱਬ ਮਿਲਦਾ ਹੁੰਦਾ, ਤਾਂ ਆ ਪੰਚਮ ਪਾਤਸ਼ਾਹ ਐਡੇ ਵੱਡੇ ਦਿਲ ਜੀ ਦੇ ਸ਼ਬਦ ਨਾ ਕਰਦੇ, ਕਹਿੰਦੇ ਪ੍ਰਭ ਮਿਲ ਵੇਖੋ, ਪ੍ਰੀਤ ਮਨ ਲਾ ਗਈ, ਮੇਰੇ ਮਨ ਦੇ ਅੰਦਰ ਪਿਆਰ ਜਾਗਿਆ, ਪ੍ਰੀਤ ਜਾਗੀ ਹੈ, ਭਾਵਨਾ ਜਾਗੀ ਹੈ ਕਿ ਮੈਂ ਪ੍ਰਭੂ ਨੂੰ, ਰੱਬ ਨੂੰ ਮਿਲਣਾ ਹੈ। ਪਰ ਮਿਲਣ ਵਾਸਤੇ ਸਾਧਨ ਚਾਹੀਦਾ ਹੈ। ਸਾਧਨ ਕੀ ਹੈ? ਪਾਣੀ ਲੱਗੋ ਮੋਹਿ ਕਰੋ ਬੇਨਤੀ, ਕੋ ਸੰਤ ਮਿਲੇ ਵੱਡ ਭਾਗੀ। ਮੇਰੇ ਵੱਡਿਆਂ ਭਾਗਾਂ ਦੇ ਨਾਲ ਮੈਨੂੰ ਕੋਈ ਜੰਮਣ ਵਾਲਾ ਜੱਗੇ ਤੱਕੇ ਸੰਨਿਆਸੀ ਪੂਰਾ ਮਹਾਂਪੁਰਸ਼ ਮਿਲ ਜਾਵੇ, ਸੰਤ ਮਿਲ ਜਾਵੇ, ਭਗਤ ਮਿਲ ਜਾਵੇ, ਮੈਂ ਉਹਦੇ ਚਰਣਾਂ ਵਿੱਚ ਬਹਿ ਕੇ ਬੇਨਤੀ ਕਰਾਂ, ਉਹਦੇ ਚਰਣਾਂ ਨੂੰ ਪਖਾਰਾਂ, ਉਹਦੇ ਚਰਣਾਂ ਦੀ ਸੇਵਾ ਕਰਾਂ, ਬੇਨਤੀ ਕਰਕੇ ਆਖਾਂ ਕਿ ਮੇਰੇ ਮਨ ਦੇ ਅੰਦਰ ਪਿਆਰ ਲੱਗ ਗਿਆ, ਮੈਨੂੰ ਪ੍ਰਭੂ ਦਾ ਮਿਲਾਉਣ ਦੀ ਕਿਰਪਾ ਕਰਦਾ। ਕਹਿਣ ਤੋਂ ਮਤਲਬ ਕਿ ਹਰੇਕ ਬੰਦੇ ਦੇ ਅੰਦਰ ਪਰਮੇਸ਼ਰ ਨੂੰ ਮਿਲਣ ਦੀ ਇੱਛਾ ਹੁੰਦੀ ਹੈ, ਪਰ ਕਈ ਸਰੀਰਾਂ ਨੂੰ ਸਾਧਨ ਮਿਲ ਜਾਂਦਾ, ਕਈ ਸਰੀਰਾਂ ਨੂੰ ਪਰਮੇਸ਼ਰ ਤੱਕ ਪਹੁੰਚਣ ਦਾ ਸਾਧਨ ਨਹੀਂ ਮਿਲਦਾ, ਸਾਧਨ ਨਹੀਂ ਮਿਲਦਾ। ਤੇ ਗੁਰੂ ਨਾਨਕ ਦੇ ਘਰ ਸਭ ਤੋਂ ਸੌਖਾ ਸਾਧਨ ਉਸ ਪ੍ਰਭੂ ਨੂੰ ਮਿਲਣ ਦਾ ਜਿਹੜਾ ਦੱਸਿਆ, ਤਾਂ ਉਹ ਇੱਕ ਸੰਤ ਭਗਤ ਜਪਣ ਵਾਲਾ ਮਹਾਂਪੁਰਸ਼ ਦੱਸਿਆ, ਜਿਹੜਾ ਆਪ ਪ੍ਰਭੂ ਨੂੰ ਮਿਲਿਆ ਤੇ ਸਾਨੂੰ ਮਿਲਣ ਦਾ ਤਗੀਦ ਕਰਦਾ, ਸਾਨੂੰ ਉੱਤੇ ਪਹੁੰਚਾ ਸਕਦਾ। ਜੇ ਆਪਾਂ ਕਿਸੇ ਅਣਜਾਣ ਬੰਦੇ ਨੂੰ ਐਡਰੈਸ ਪੁੱਛੀਏ ਨਾ, ਉਹ ਆਪਾਂ ਨੂੰ ਐਡਰੈਸ ਨਹੀਂ ਦੱਸ ਸਕਦਾ। ਲੁਧਿਆਣੇ ਦਾ ਰੋਡ ਤਾਂ ਸਿੱਧਾ ਜਾਂਦਾ, ਸਾਨੂੰ ਸਾਰਿਆਂ ਨੂੰ ਪਤਾ ਹੈ, ਪਰ ਜਿਸ ਬੰਦੇ ਨੂੰ ਪਤਾ ਹੋਏਗਾ ਕਿ ਰੋਡ ਆਪਾਂ ਨੂੰ ਕਿੱਥੋਂ ਮਿਲਣਾ, ਖੱਬੇ ਜਾਣਾ ਜਾਂ ਸੱਜੇ ਜਾਣਾ, ਫਿਰ ਤਾਂ ਆਪਾਂ ਪਹੁੰਚ ਸਕਦੇ ਹਾਂ। ਜਿਸ ਬੰਦੇ ਨੇ ਦੱਸ ਦਿੱਤਾ ਕਿ ਸਾਹਮਣੇ ਵੱਡਾ ਰੋਡ ਹੈ, ਇਹ ਵੀ ਦੱਸਿਆ ਖੱਬੇ ਪਾਸੇ ਲੁਧਿਆਣਾ ਜਾਂ ਸੱਜੇ ਪਾਸੇ ਆ, ਆਪਾਂ ਨੂੰ ਪਤਾ ਨਹੀਂ ਲੱਗੇ। ਹਰੇਕ ਬੰਦੇ ਨੂੰ ਪਤਾ ਕਿ ਰੱਬ ਮਿਲਦਾ, ਰੱਬ ਨੂੰ ਮਿਲਣ ਵਾਸਤੇ ਬੰਦਾ ਦੁਨੀਆਂ ਤੇ ਆਇਆ, ਬਸ ਸਾਧੂ ਇੰਨਾ ਕੁ ਕੰਮ ਕਰਦਾ, ਉਹਨੂੰ ਨਿਸ਼ਾਨੀ ਦਿੰਦਾ, ਉਹਨੂੰ ਖੱਬਾ ਸੱਜਾ ਦੱਸਦਾ ਕਿ ਇਹਦੇ ਪਾਸੇ ਰੱਬ ਮਿਲਦਾ। ਇਸੇ ਕਰਕੇ ਪੰਚਮ ਪਾਤਸ਼ਾਹ ਕਹਿੰਦੇ ਪਾਏ ਲੱਗੋ ਮੋਹਿ ਕਰੋ ਬੇਨਤੀ, ਉਹ ਸੰਤ ਮਿਲੇ ਵੱਡ ਭਾਗੀ, ਕੋਈ ਜੰਮਣ ਵਾਲਾ ਉਸ ਪਰਮੇਸ਼ਰ ਤੱਕ ਪਹੁੰਚਿਆ ਹੋਇਆ ਸਾਧੂ ਮਿਲ ਜਾਵੇ, ਜਿਹਦੇ ਕਰਕੇ ਮੈਨੂੰ ਉਸ ਪ੍ਰਭੂ ਦੀ ਪ੍ਰਾਪਤੀ ਹੋ ਜਾਏ,
मन अर्थ धन राजो आगे मन की मत कोई सगल दिया की। मैं उस प्रभु को मिलने वास्ते उस जपन वाले साधु के अगे इन्ना कनीवा होना कि अपना मन उसके अगे ढेरी करता है। जेकर दुनिया की गल है तो धन भी ढेरी करता है। जे मेरे शरीर की गल है तो मैं मन की अकल सारी की सारी उस साधु के अगे ढेरी करता है जेड़ा मेरे प्रभु तक मिला दे प्रभु तक मिला दे। पर दुनिया ने जेडे गुरसिख नितनेम का पाठ करते हैं ना वो एक शब्द पढ़ते हैं उन्होंने शब्दों के बहुत बड़े कमालते हैं। आप रोज पढ़ते हैं कीर्तन सोहले का पाठ। जदों कीर्तन सोहले का पहला शब्द शुरू होता है पातशाह कहते करो बेनती सुनो मेरे बेटा संत पहले भी बेला गल बाबा जी अपने प्रचार नहीं करते सन जिन्हों बंदा सुन वाला भावुक हो जाए उस भावुक गुणे के इमोशनल होया बंदा अमृत छक ले अंदरों मन बढ़िया ना हो बाद दलारा पै जाए। चालिया दिनों के दवाना तो बाद बाबा जी ने एक धारना बनाने खंडे का अमृत पीला जी मिलना है कलमिया वाले सैकड़े बंदे अमृत छक गए। अज अमृत क्यों नहीं निकलता क्योंकि जदों मेरे वर्गा ढोलकी बाजा फट के मिलता उदों ही गुरु गोबिंद सिंह जी के छोटे साहबजादे वे साहबजाद जी शहीदी को लैके तुर पैदा शरीर सामने सुन वाले तो अंदरों बनया नहीं हों बस इमोशनल हो अमृत छक लेंगे। अमृत छकन वाले का निवे का निवे पर मापिया के रजिस्टर की गिनती तो बढ़ जाती है। पर धन बाबा ईश्वर सिंह जी के कीर्तन के कथा के क्वालिटी सी कि पहला बंदे का अंदरों भर के भांडा धोए बैस धूप देवो तो दुध है तो जाए। जे किसी भांडे के दुध पाना है तो भांडा वधिया होना चाहिए। जे मैले भांडे में दुध पा दिता भांडा तो मैला ही उन्हें अमृत रूपी दुध को भी खराब कर देना। बाबा जी ने कहना पहला कि इस मन को मान मान के गुरबाणी के नाल बाझ बाझ के गुरबाणी का साबण ला ला के नाम का साबण ला ला के इन कलीन कर लीए साफ कर लीए फिर ये अमृत टिकेगा ना कदम खराब नहीं होगा। घर के अंदर बहुत वड्डा खजाना है असं तो पाद्या सारे देख लिया असं तो पाद देख लिया तेरे घर बहुत वड्डा खजाना है माया का। खुश हो गया हाथ जोड़े कह लगा बाबा जी पर शेर जी करो मैं दो दिन वाली अपना कच्चा जहां घर ढा लिया खजाने लभ दिया धरती पट ली है मेनू खजाना नहीं लगे तुम कृपा करो मेनू खजाना कट के दे दे। बाबा जी कह लगे बी कहना ना नहीं निकलना थोड़ा जहा यत्न का करना पैना है मोदे भजया कई लिया बकड़ लिया लो बाबा जी दसो कि पास पट्टा। बाबा जी कह लगे पट्टन की लोड़ नहीं है कि खजाना तो ऊपर ही पे है। बाबा जी ने हुक्म किया मंजा लिया मंजे से गिला कपड़ा मार के साफ किया विछाई होगी कार के कट के धन श्री गुरु ग्रंथ साहब जी का स्वरूप बाबा ईश्वर सिंह जी ने प्रकाश करके हुक्मनामा दे दिता तो हुक्मनामा आया इच्छा पूर्ण सर्व सुखदाता हर जाके बस है काम धेना सो ऐसा हर ध्याई है मेरे जीड़े का सर्व सुख पावे मेरे मन काम धेन कहू। हिंदू धर्म के वह गऊ मनी जाती है जिसे को दुनिया का हरेक सुख मिल जाता है हरेक वस्तु मिल जाती है हरेक चीज मिल जाती है। तो बाबा ईश्वर सिंह जी ने हुक्म लाया तो गुरु ग्रंथ साहब जी ने अगों वचन किया कि इच्छा पूर्त सर्व सुखदाता है जाके बस है काम धेना यह दुनिया के लोगों तुम एक उस चमड़ी की बनाई हुई गऊ के मगर भजते हो ओदे मगर भजो जिन्हें काम धेन गऊ बनाई है आपको सतनाम तुम किरत के मगर भजते हो करते दे मगर भजो साडा भी मंगा यही है सारे का। हिंदुस्तान के 33 करोड़ देवत्या मनाया जाता है पहला जेडे गुरु ग्रंथ साहब के भी लिखे हुए 33 करोड़ देवता कोनिया के नाल सानू सबर नहीं आया उस तो बाद फिर असी कबर बना दतिया मठ बना दते द्योरे बना दते 33 करोड़ देवते नाल जो साडी पूरी नहीं पई इहदे तो भी गिणती वधा दित्ती। फिर तो कई बार हुण लगता कि जिस बंदे ने 33 करोड़ देवत्या की गिनती की सी ना जे हुण गिनती करन लग जे उहने भी कन्नां नूं हथ लाल करना कि रब्बा तूं तां 33 करोड़ ही बनाया सी तेरे जिन्हां ने तूं बनाया मन्ने जिन्हां मन्ने ने तां होर बड़े बना दित्ते होर बड़े बना
ਜਦ ਹੁਕਮਨਾਮਾ ਆਇਆ ਬਾਬਾ ਈਸ਼ਰ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਪਾਉਣਾ ਹੈ ਨਾ ਮੱਥਾ ਟੇਕਣਾ ਤੇਰੀ ਭਾਵਨਾ ਇਹ ਹੋਵੇ ਕਿ ਸਾਹਮਣੇ ਮੇਰਾ ਰੱਬ ਬੈਠਾ ਹੈ ਜੇ ਮੈਨੂੰ ਰਮਾਲਾ ਸ਼ਾਹੀ ਅੱਖਰ ਕਾਗਜ਼ ਜਿਲਦ ਗ੍ਰੰਥ ਇਹਨਾਂ ਚੀਜ਼ਾਂ ਵਿੱਚੋਂ ਕੁਝ ਵੀ ਦਿਖਦਾ ਨਾ ਰੱਬ ਤੋਂ ਇਲਾਵਾ ਕੁਝ ਹੋਰ ਦਿਖਦਾ ਸਾਹਮਣੇ ਬਾਬਾ ਜੀ ਨਾਨਕ ਸਿੰਘ ਜੀ ਨੇ ਕਹਿਣਾ ਸਮਝ ਲਈ ਕਿ ਤੇਰੀ ਭਾਵਨਾ ਬਣੀ ਨਹੀਂ ਤੇਰੀ ਭਾਵਨਾ ਬਣੀ ਨਹੀਂ ਜਿਹਦੇ ਤੈਨੂੰ ਸਾਹਮਣੇ ਜਿਲਦ ਰੱਬ ਦਿਖਣ ਲੱਗ ਗਿਆ ਸ਼ਾਹੀ ਅੱਖਰ ਕਾਗਜ਼ ਰਮਾਲਾ ਜਿਲਦ ਗ੍ਰੰਥ ਪਾਸੇ ਰਹਿ ਗਿਆ ਇੱਕ ਰੱਬ ਦਿਖਣ ਲੱਗ ਗਿਆ ਨਾ ਉਹਦੇ ਸਮਝ ਲਈ ਕਿ ਤੂੰ ਗੁਰੂ ਨਾਨਕ ਨੂੰ ਗੁਰੂ ਨਾਨਕ ਜਾਣ ਲਿਆ ਤੇ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ ਵਾਲਾ ਵਚਨ ਤੂੰ ਗੁਰੂ ਗੋਬਿੰਦ ਸਿੰਘ ਜੀ ਦਾ ਕਮਾ ਲਏ ਤੇ ਨਾਨਕ ਸਾਹਿਬ ਦੇ ਵਿੱਚ ਧੰਨ ਬਾਬਾ ਨਾਨਕ ਸਿੰਘ ਜੀ ਧੰਨ ਬਾਬਾ ਕਿਸ਼ਨ ਸਿੰਘ ਜੀ ਨੇ ਗੁਰੂ ਨਾਨਕ ਨੂੰ ਗੁਰੂ ਨਾਨਕ ਜਾਣ ਕੇ ਪੂਜਿਆ ਆਪ ਸਾਰੀਆਂ ਸੰਗਤਾਂ ਨੇ ਉਦਮ ਅਪਰਾਧਾ ਕੀਤਾ ਬੜੇ ਸਤਿਕਾਰਯੋਗ ਭਾਈ ਪਰਮਜੀਤ ਸਿੰਘ ਜੀ ਮੋਤੀ ਬਾਬਾ ਜੀ ਜਿਨ੍ਹਾਂ ਨੇ ਤੁਹਾਡੇ ਇਸ ਇਲਾਕੇ ਦੇ ਜਵਾਨ ਸੱਜਣਾਂ ਨੂੰ ਗੁਰੂ ਆਸਰਾ ਗੁਰੂ ਕੁਪਟ ਜਗਰਾਓ ਬਣਾਇਆ ਅਤੇ ਸਾਰੇ ਨੌਜਵਾਨ ਜਿੰਨੇ ਵੀ ਤੁਹਾਡੇ ਇਸ ਇਲਾਕੇ ਦੇ ਹੈ ਇਸ ਭਾਈ ਪਰਮਜੀਤ ਸਿੰਘ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਬੜਾ ਹੀ ਬੜੀ ਖੁਸ਼ੀ ਹੁੰਦੀ ਹੈ ਕਈ ਵਾਰੀ ਕਈ ਤੋਂ ਜਗਰਾਓ ਆਈਦਾ ਲਗਾਈ ਲੋੜ ਅਤੇ ਭਾਈ ਪਰਮਜੀਤ ਸਿੰਘ ਦੇ ਨਾਲ ਤੁਹਾਡੇ ਇਸ ਇਲਾਕੇ ਦੇ ਨੌਜਵਾਨ ਬੰਦੇ ਲੱਗੇ ਹੁੰਦੇ ਆ ਸੜਕਾਂ ਸਾਫ਼ ਕਰੀ ਜਾਂਦੇ ਹੁੰਦੇ ਝਾੜੂ ਲੱਗੀ ਜਾਂਦਾ ਟੋਇਆਂ ਦੇ ਵਿੱਚ ਮਿੱਟੀ ਪਾਈ ਜਾਂਦੇ ਹੁੰਦੇ ਆ ਇੰਨੀ ਵਧੀਆ ਗੱਲ ਹੈ ਬਹੁਤ ਵੱਡੀ ਗੱਲ ਹੈ ਇਹ ਗੁਰਦੁਆਰਾ ਦਾ ਸਾਡੇ ਨਾਲ ਅੰਮ੍ਰਿਤਸਰ ਪਾਠੀਆਂ ਵਿੱਚ ਹੁੰਦਾ ਸੀ ਪਰ ਅੱਜ ਕੱਲ੍ਹ ਗ੍ਰੰਥੀਆਂ ਦਾ ਸਿਰਫ ਇੰਨਾ ਹੀ ਬਣਿਆ ਪਿਆ ਹੈ ਕਿ ਗੁਰੂ ਸਾਹਿਬ ਨੂੰ ਦੋ ਟਾਈਮ ਜਗਾਉਣਾ ਅਤੇ ਦੋ ਟਾਈਮ ਸਵਾ ਦੇਣਾ ਪ੍ਰਮਾਣ ਕਰਿਓ ਮੈਂ ਸਿੱਧਾ ਜਿਹਾ ਲੱਭ ਜਵਾਬ ਦਿੰਦਾ ਬਸ ਇੰਨਾ ਕਿ ਸਵੇਰੇ ਸਤਿਗੁਰੂ ਨੂੰ ਜਗਾ ਦਿਓ ਸ਼ਾਮ ਨੂੰ ਸਵਾ ਦੇਣਾ ਬਸ ਇੰਨਾ ਕੰਮ ਹੀ ਇਸ ਤੋਂ ਇਲਾਵਾ ਕੁਝ ਨਹੀਂ ਹੈ ਪਰ ਧੰਨ ਬਾਬਾ ਨਾਨਕ ਸਿੰਘ ਜੀ ਨੇ ਕਹਿਣਾ ਗੁਰੂ ਕਾ ਵਜ਼ੀਰ ਆਪਣੇ ਗੁਰੂ ਨੂੰ ਬਾਦਸ਼ਾਹ ਮੰਨ ਕੇ ਵਜ਼ੀਰ ਦਾ ਇਹ ਪੂਰੀ ਨਿਭਾਵੇ ਨਾ ਫਿਰ ਦੋਹੋਂ ਮਿਲ ਕਾਰਨ ਉਪਜੈ ਰਾਮ ਨਾਮ ਸੰਜੋਗ ਅਤੇ ਦੂਸਰੀ ਗੱਲ ਸਾਡੀ ਹੈ ਅਸੀਂ ਵੀ ਅੱਜ ਕੱਲ੍ਹ ਗ੍ਰੰਥੀਆਂ ਨੂੰ ਰਾਗੀਆਂ ਨੂੰ ਗੁਰਦੁਆਰਿਆਂ ਵਿੱਚ ਕੰਮ ਕਰਨ ਵਾਲੇ ਦਰਦਰਾਂ ਨੂੰ ਆਪਣੇ ਨੌਕਰ ਮੰਨਿਆ ਪਿਆ ਜੀ ਸੱਚਾਈ ਹੈ ਗੁਰਦੁਆਰੇ ਵਿੱਚ ਦੇਖਦੇ ਹਾਂ ਜੇ ਕਿਸੇ ਪ੍ਰਧਾਨ ਨੂੰ ਕਿਸੇ ਗ੍ਰੰਥੀ ਸਿੰਘ ਨੇ ਗੁਰਮੁਖ ਪਿਆਰੇ ਨੇ ਮੱਥਾ ਨਾ ਟੇਕਿਆ ਮੱਥੇ ਨਾ ਮਨਾਈ ਉਦੋਂ ਹੀ ਉਹਦਾ ਫਤਵਾ ਜਾਰੀ ਹੋ ਜਾਂਦਾ ਅੱਜ ਮੈਨੂੰ ਗ੍ਰੰਥੀ ਸਿੰਘ ਨੇ ਮੱਥੇ ਨਹੀਂ ਮਨਾਏ ਉਹ ਸ਼ਰਮ ਕਰੋ ਮਾੜੀ ਮੋਟੀ ਜਿਸ ਸਰੀਰ ਨੇ ਅੰਮ੍ਰਿਤ ਵੇਲੇ ਉੱਠ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਹਿਲੀ ਆਵਾਜ਼ ਪਹਿਲਾ ਵਾਕ ਪਹਿਲਾ ਵਚਨ ਤੁਹਾਨੂੰ ਜਿਹੜੇ ਸਰੀਰ ਨੇ ਸੁਣਾਉਣਾ ਉਹ ਤੁਹਾਡਾ ਸਤਿਕਾਰ ਕਰੇ ਹੈਰਾਨੀ ਦੀ ਗੱਲ ਹੈ ਪਰੇਸ਼ਾਨੀ ਦੀ ਗੱਲ ਹੈ ਤੁਹਾਨੂੰ ਸਤਿਕਾਰ ਕਰਨਾ ਚਾਹੀਦਾ ਕਿ ਗੁਰੂ ਦੀ ਪਹਿਲੀ ਗੱਲ ਇਸ ਸਰੀਰ ਨੇ ਸਾਨੂੰ ਸੁਣਾਈ ਹੈ ਸਾਨੂੰ ਸਤਿਕਾਰ ਕਰਨਾ ਬਣਦਾ ਕਿ ਅਸੀਂ ਉਹਨੂੰ ਕੱਢ ਕੇ ਪਰੇ ਮਾਰਦੇ ਹਾਂ ਗ੍ਰੰਥੀ ਸਿੰਘ ਨੂੰ ਕਿ ਸਾਡਾ ਸਤਿਕਾਰ ਨਹੀਂ ਇਹਨਾਂ ਗੁਰਮੁਖ ਪਿਆਰਿਆਂ ਦਾ ਸਤਿਕਾਰ ਜੇ ਗੁਰੂ ਕੇ ਵਜ਼ੀਰ ਦਾ ਸਤਿਕਾਰ ਹੈ ਗ੍ਰੰਥੀ ਸਿੰਘ ਦਾ ਸਤਿਕਾਰ ਹੈ ਤਦੇ ਤੁਹਾਡਾ ਗੁਰੂ ਦਾ ਸਤਿਕਾਰ ਕੀਤਾ ਬਣਦਾ ਹੈ ਇਹ ਇਹੋ ਜਿਹੇ ਗ੍ਰੰਥੀ ਬਹੁਤ ਘੱਟ ਨੇ ਬੜੇ ਘੱਟ ਨੇ ਵਿਦਵਾਨ ਬਹੁਤ ਹੈ ਗੁਰਬਾਣੀ ਦੇ ਬਹੁਤ ਵਧੀਆ ਪਾਠੀ ਹੈ ਗੁਰਬਾਣੀ ਸ਼ੁੱਧ ਬਣੀ ਪੜ੍ਹਦੇ ਆ ਪ੍ਰਚਾਰ ਬੜਾ ਵਧੀਆ ਕਰਦੇ ਆ ਕੀਰਤਨ ਬੜਾ ਵਧੀਆ ਕਰਦੇ ਆ ਪਰ ਭਾਵਨਾ ਉੰਨੀ ਕੀ ਰਹਿ ਜਾਂਦੀ ਹੈ ਕਿ ਜਿੰਨੀ ਕੁ ਸੈਲਰੀ ਮਿਲਣੀ ਹੈ ਓਨਾ ਹੀ ਕੰਮ ਕਰਨਾ ਪਰ ਇਹ ਗੁਰੂ ਪਿਆਰਾ ਤੋਂ ਵਡਿਆਈ ਵਾਲੀ ਗੱਲ ਨਹੀਂ ਹੈ ਪੰਪ ਲਾਉਣ ਵਾਲੀ ਗੱਲ ਨਹੀਂ ਹੈ ਸੱਚਾਈ ਹੈ ਕਿ ਇਹ ਗੁਰੂ ਪਿਆਰਾ ਆਪਣੀ ਉਸ ਡਿਊਟੀ ਤੋਂ ਉੱਪਰ ਵੱਧ ਕੇ ਵੀ ਬਹੁਤ ਕੁਝ ਕਰਦਾ ਤੁਹਾਡਾ ਫਰਜ਼ ਬਣਦਾ ਕਮੇਟੀ ਵਾਲਿਆਂ ਦਾ ਇਲਾਕੇ ਵਾਲਿਆਂ ਦਾ ਕਿ ਸਾਰੇ ਇਹਨਾਂ ਦੇ ਨਾਲ ਖੜ ਕੇ ਉਹਦੇ ਨਾਲ ਮੋਢਾ ਲਾਓ ਕਿੰਨੀ ਵਧੀਆ ਗੱਲ ਹੈ ਰਵਿੰਦਰ ਸਿੰਘ ਜੀ ਤੰਤਰ ਬਾਬਾ ਗੁਰਦੁਆਰਾ ਸਿੰਘ ਮਹਾਰਾਜ ਜੀ ਤੋਂ ਬਰਸ ਆਏ ਹੋਏ ਕੀਰਤੀਆਂ ਜਥਾ ਦਾ ਸਾਡੇ ਸਾਠ ਨਾਮ ਸਾਹਿਬ ਤੋਂ ਪਹੁੰਚੇ ਨੇ ਉਹਨਾਂ ਨੇ ਕੀਰਤਨ ਦੁਆਰਾ ਬਾਬੇ ਸਾਖੀਆਂ ਦੁਆਰਾ ਸਭ ਸਮਝਾ ਕੀਤਾ ਹੈ ਬਹੁਤ ਬਹੁਤ ਧੰਨਵਾਦ ਭਾਈ ਰਵਿੰਦਰ ਸਿੰਘ ਮਹਾਰਾਜ ਦਾ ਜਿਹੜੇ ਕਿ ਨਾਮ ਸਾਹਿਬ ਰਹਿ ਕੇ ਬਾਬੇ ਨੇ ਜਿੱਥੇ ਵੀ ਸਮਾਗਮ ਹੁੰਦਾ ਹੈ ਵੱਧ ਚੜ੍ਹ ਕੇ ਕੀਰਤਨ ਸੁਣਾਉਂਦੇ ਆ ਉਹਨਾਂ ਦਾ ਸਮਾਂ ਲਾਇਆ ਸਾਡੇ ਕੋਲ ਅੱਜ ਬਾਬਾ ਜੀ ਦੇ ਜਨਮ ਦਿਹਾੜੇ ਨੂੰ ਮੌਕਾ ਰੱਖਦੇ ਹੋਏ ਗੁਰੂ ਆਸਰਾ ਪ੍ਰਭੂ ਵੱਲੋਂ ਜਿਵੇਂ ਕਿ ਭਾਈ ਰਵਿੰਦਰ ਸਿੰਘ ਦੱਸਿਆ ਹੈ ਪਰਮਜੀਤ ਦੀ ਮੂਰਤੀ ਬਾਰੇ ਉਹ 'ਚ ਕੋਈ ਵੀ ਸ਼ੱਕ ਵਾਲੀ ਗੱਲ ਨਹੀਂ ਹੈ ਜਦੋਂ ਇਸ ਗੁਰਦੁਆਰਾ ਸਾਹਿਬ ਦੀ ਕਿੰਨਾ ਸੇਵਾ ਸੰਭਾਲੀ ਹੈ ਖਾਸ ਕਰਕੇ ਸਾਡੇ ਰਾਮ ਦੇ ਬੱਚੇ ਨੂੰ ਨਾਲ ਲੈ ਕੇ ਅਤੇ ਗਰੁੱਪ ਬਣਾਇਆ ਥੱਲੇ ਹੀ ਵਾੜਦੇ ਨਹੀਂ ਜਗਰਾਉਣ ਤੋਂ ਜਗਰਾਉਣ ਛੱਡ ਕੇ ਵੀ ਆਲੇ ਦੁਆਲੇ ਦੇ ਸ਼ਹਿਰਾਂ ਪਿੰਡਾਂ ਤੋਂ ਆਪਾਂ ਦੇਖ ਰਹੇ ਹਾਂ ਇੰਨੇ ਨਾਲ ਬੱਚੇ ਜੁੜੇ ਅਤੇ ਧੰਨ ਬਾਬਾ ਨਾਲ
नर्सरी मरी बच्ची तार ऑफिसर बच्ची इस बात में है कि गुरुवार सवर हर तरह के सारे तरह है कि बापू ये कुछ नहीं कर सकते हैं आज आप वो महान पर्व पर इमाम बस प्यारे बापू इस तरह मारे नहीं जा जान के डाबर आ रहे हैं पापू का इमाम बस शो होंगे हम संसार तरह के लोग जरा पला करते हैं ਜਿਵੇਂ ਕਿ ਸਾਡੇ ਸਤਿਕਾਰ ਲੋਕ ਵਿੱਚ ਦੱਸਿਆ ਹੈ ਕਿ ਬਾਬਾ ਜੀ ਆਪਦੇ ਨਾਲ ਨਹੀਂ ਗੁਰੂ ਦੇ ਸਾਹਿਬ ਨਾਲ ਜੋੜਦੇ ਸਨ ਜੋ ਵੀ ਬਾਬਾ ਜੀ ਪਰਿਵਾਰ ਦੇ ਵਿੱਚੋਂ ਆਇਆ ਜਿੰਨੇ ਵੀ ਝੋੜਾਂ ਦੇ ਬਾਬਾ ਜੀ ਪਰਿਵਾਰ ਦੇ ਵਿੱਚੋਂ ਪਰਿਵਾਰ ਹਨ ਉਹਨਾਂ ਨੂੰ ਬਾਬਾ ਜੀ ਕਾ ਕਹਿ ਕੇ ਬੁਲਾਇਆ ਜਾਂਦਾ ਹੈ ਸਾਡੇ ਹਰ ਸਮਾਗਮ ਦੇ ਵਿੱਚ ਪਹੁੰਚਦੇ ਹਨ ਪਾਵਨ ਤੇ ਪਵਿੱਤਰ ਹਜ਼ੂਰੀ ਦੇ ਵਿੱਚ ਜੁੜ ਬੈਠੇ ਗੁਰੂ ਪਿਆਰੇ ਨੇ ਸਤਿ ਸਚਿਵ ਜੀ ਆਓ ਸਭ ਤੋਂ ਪਹਿਲਾਂ ਸਦਾ ਦੇ ਪ੍ਰੇਮ ਕਰੀਏ ਕੋਈ ਵੀ ਰਸਨਾ ਵਾਕੀ ਨਾ ਰਵੇ ਸਾਰੇ ਸਤਿਗੁਰਾਂ ਦੇ ਪ੍ਰੇਮ ਵਿੱਚ ਪਤੇ ਦਾ ਜਵਾਬ ਪਤੇ ਵਿੱਚ ਦਿਓ ਆਪੋ ਜੀਵਾ ਜੀ ਕਾ ਸੰਗਤ ਕਾਫੀ ਹੈ ਆਵਾਜ਼ ਲੱਗ ਜਥਾ ਨਾ ਬੋਲੇ ਸੰਗਤ ਬੋਲੋ ਪਰਿਵਾਰ ਗੁਰੂ ਜੀ ਕਾ ਖਾਲਸਾ ਅੱਜ ਬਾਪੂ ਦੀ ਯਾਦ ਮਨਾਉਣੇ ਪਏ ਆ ਅੱਜ ਤਾਂ ਸਮਾਂ ਹੀ ਕੋਈ ਨਹੀਂ ਹੋਇਆ ਢਿੱਲੇ ਕੋਨੇ ਪੈ ਗਏ ਆ ਗੱਲ ਕਰੇ ਬਣਦੀ ਹੈ ਸਾਰਿਆਂ ਨੇ ਪ੍ਰਸ਼ਾਦਾ ਛੱਕਿਆ ਭਾਈ ਉਦੋਂ ਤੋਂ ਮੁੱਲ ਮੋੜੀਏ ਸਤਸੰਗਤ ਜੀ ऐसे महापुरुषां दी याद बना रहे दास तो पहला भाई मित्र सिंह जी ਸਾਰੀ ਗੱਜ ਕੇ ਬੋਲੀ ਹੋ ਜੈ ਜੈ ਕਾਰ ਜੈ ਜੈ ਕਾਰ
ਕਹਿੰਦੇ ਨੇ ਨਾਮ ਰੂਪੀ ਜਹਾਜ ਵਰਗੇ ਹੁੰਦੇ ਨੇ, ਉਹਨਾਂ ਦੇ ਵਿੱਚ ਜਿੰਨੇ ਮਰਜ਼ੀ ਭਾਰ ਲੱਭੋ ਉਹਦੇ ਵਿੱਚ ਲੋੜ ਤੋਂ ਵੱਧ ਕੇ ਵੀ ਖਜ਼ਾਨਾ ਪਾ ਦਿਓ, ਉਹ ਅਸੀਂ ਡੁੱਬਣਗੇ ਨਹੀਂ। ਜਿਹੜੇ ਉਹਨਾਂ ਦਾ ਲੜ ਪੜਨਗੇ ਉਹ ਵੀ ਤਾਂ ਜਾਣਗੇ ਸਾਥੋਂ ਵਾਹਿਗੁਰੂ ਵਾਹਿਗੁਰੂ। ਅਤੇ ਉਹਨਾਂ ਵਿੱਚੋਂ ਇੱਕ ਨੇ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਕਿਸੇ ਨੇ ਬੜਾ ਸਰਨਾ ਬਣਿਆ ਕਹਿੰਦੇ ਆ, ਕਹਿੰਦੇ ਸੇਵਕ ਨਾਮ ਗੁਰਦੇ ਦਾ, ਜੇ ਸੇਵਾਦਾਰ ਬਣਨਾ ਫਿਰ ਆਪਣਾ ਆਪ ਮਾਰਨਾ ਪਵੇਗਾ। ਤਖਤ ਜੀ ਆਪਣਾ ਆਪ ਮਾਰਨਾ ਪਵੇਗਾ, ਦੁਨੀਆਂ ਬੜਾ ਕੁਝ ਕਹੇਗੀ ਕਹਿੰਦੇ ਉਹ ਦੁਨੀਆਂ ਪਾਪ ਲੱਗੇਗੀ ਜਿਹੜਾ ਗੁਰਾਂ ਦੇ ਨਾਲ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਕਰੇਗਾ, ਮਹਾਂਪੁਰਸ਼ਾਂ ਦਾ ਜੀਵਨ ਪੜ੍ਹੇਗਾ, ਮਹਾਂਪੁਰਸ਼ਾਂ ਨਾਲ ਜੁੜੇਗਾ, ਕਈ ਵਾਰ ਸਾਨੂੰ ਵੱਡੇ ਖੂਬਾਂ ਵੱਟਦੀਆਂ ਨੇ ਸਮਾਂ ਪਾ ਕੇ ਕਿਸੇ ਵੇਲੇ ਸਖਤ ਹੋ ਗਿਆ ਬਾਬਾ ਜੀ ਨੇ ਬੜਾ ਸੋਹਣਾ ਕਹਿਣਾ ਕਹਿਣਾ, ਇੱਕ ਫਕੀਰੀ ਰੇਤ ਚੁੰਡਾ ਦੀ, ਇੱਕ ਫਕੀਰੀ ਰੇਤ ਦੀ, ਇੱਕ ਫਕੀਰੀ ਭੇਤ, ਇੱਕ ਵਿੱਚਾ ਮੁੜ ਮੁੜ ਵੇਖ ਲਈ, ਇੱਕ ਪੋਤੇ ਵਾਂਗੂ ਦੇਖੇ। ਧੰਨ ਬਾਬਾ ਈਸ਼ਰ ਸਿੰਘ ਜੀ ਦਾ ਵਚਨ ਹੈ ਕਹਿੰਦੇ, ਇੱਕ ਵਾਰ ਕੋਈ ਪਿਆਰਾ ਗੁਰੂ ਗ੍ਰੰਥ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਕੋਲ ਆਇਆ, ਆ ਕੇ ਕਹਿਣ ਲੱਗਾ, ਮਹਾਂਪੁਰਸ਼ੋ ਮੈਨੂੰ ਸੰਤ ਬਣਾ ਦਿਓ, ਮੈਨੂੰ ਸਾਧ ਬਣਾ ਦਿਓ, ਮੈਨੂੰ ਚੋਲਾ ਪਵਾ ਦਿਓ, ਮਾਲਾ ਦੇ ਦਿਓ, ਮੈਂ ਵੀ ਸੇਵਾ ਕਰਾਂ। ਤੇ ਧੰਨ ਬਾਬਾ ਈਸ਼ਰ ਸਿੰਘ ਹੱਸ ਕੇ ਕਹਿੰਦੇ, ਕਹਿੰਦੇ ਇੱਕ ਗੱਲ ਦੱਸ, ਤੂੰ ਰੇਤ ਦਾ ਸੰਤ ਬਣਨਾ ਹੈ ਕਿ ਭੇਤ ਦਾ ਬਣਨਾ, ਤੂੰ ਰੇਤ ਦਾ ਬਣਨਾ ਹੈ ਕਿ ਭੇਤ ਦਾ, ਕਹਿੰਦਾ ਵੀ ਸੌਖਾ ਕਿਹੜਾ ਹੈ। ਤੇ ਬਾਬਾ ਈਸ਼ਰ ਸਿੰਘ ਮਹਾਰਾਜ ਕਹਿੰਦੇ, ਜੇ ਭੇਤ ਦਾ ਸੰਤ ਬਣਨਾ ਹੈ ਚੋਲਾ ਪਾ ਲੈ, ਮਾਲਾ ਲੈ ਲੈ, ਚਾਰ ਚੇਤੇ ਲੈ ਲੈ। ਤੇ ਕਹਿੰਦੇ ਜੇ ਰੇਤ ਦਾ ਬਣਨਾ ਹੋਵੇ, ਤੇ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਕਹਿੰਦੇ, ਕਈ ਕਈ ਜਨਮ ਲੱਗ ਜਾਣਗੇ, ਕਈ ਕਈ ਜਨਮ ਲੱਗ ਜਾਣਗੇ ਜੇ ਰੇਤ ਦਾ ਸੰਤ ਬਣਨਾ। ਕਹਿੰਦੇ ਇੱਕ ਫਕੀਰੀ ਰੇਤ ਜੀ, ਇੱਕ ਫਕੀਰੀ ਇੱਕ ਪਿੱਛਾ ਮੁੜਮੁੜ ਵੇਖੇ, ਉਹ ਕਿਹੜੀ ਹੈ? ਕਹਿੰਦੇ ਨਾਲੇ ਦਰਵੇਸ਼ਾਂ ਦਾ ਹੱਥ ਰੱਖਦਾ ਹੈ, ਤੇ ਕਹਿੰਦੇ ਵਿੱਚ ਰਿਸ਼ਤੀਆਂ ਲੱਗਦਾ। ਮੇਰੇ ਵੱਲ ਦਾ ਸੰਤ ਬਣ ਜਾਵੇ, ਗੁਰੂ ਘਰ ਦੀ ਮਾਇਆ ਜਿਹੜੀ ਘਰਾਂ ਨੂੰ ਧੋਈ ਜਾਵੇ। ਤੇ ਧੰਨ ਬਾਬਾ ਅਨੰਦ ਸਿੰਘ ਜੀ ਨੇ ਇੱਕ ਵਚਨ ਕਹਿਣਾ, ਕਹਿਣਾ ਪਿਆਰਿਆ, ਗੁਰੂ ਘਰ ਦੀ ਮਾਇਆ ਜਿਹੜੀਆਂ ਸਿੱਖੀਆਂ ਨੇ, ਜਿਹਨੂੰ ਤੈਨੂੰ ਆਪਣੇ ਘਰ ਦੇ ਕੰਮਾਂ ਵਿੱਚ ਲਾਵੇਗਾ ਨਾ, ਤੇ ਸੱਚ ਜਾਣੀ ਤੇਰੇ ਰੋਮ ਰੋਮ ਵਿੱਚ ਕੀੜੇ ਪੈ ਜਾਣ। ਸਾਰੇ ਰੱਜ ਕੇ ਬੋਲੋ ਭਾਈ ਵਾਹਿਗੁਰੂ, ਰੱਜ ਕੇ ਬੋਲੋ ਭਾਈ ਵਾਹਿਗੁਰੂ, ਬੀਬੀਆਂ ਬੋਲੋ ਭੈਣਾਂ ਵੀ ਵਾਹਿਗੁਰੂ। ਕਹਿੰਦੇ ਇੱਕ ਪਿੱਛਾ ਮੁੜ ਮੁੜ ਵੇਖੇ, ਕਹਿੰਦੇ ਜੀ ਧੰਨ ਮਾਇਆ ਪਾ ਗਿਆ ਪਿਆਰੇ ਜੀਤਲਾ ਲੱਭ, ਮੇਰੇ ਕੰਤ ਦਾ ਭਾਵ ਹੈ ਜੋੜਨਾ ਪਿਆਰੇ ਕੀ ਉਹ ਧੰਨ ਸਿਰਜ ਹੈ। ਕਹਿੰਦੇ ਉਹ ਮਿਲਦੇ ਮਿਲਦੇ ਨੇ ਜਿਹਨਾਂ ਦੇ ਚੋਲੇ ਨੂੰ ਹਰੀ ਦਾ ਰੰਗ ਲੱਗਿਆ, ਦੁਨੀਆਂ ਦੇ ਸਾਰੇ ਰੰਗ ਫਿੱਕੇ ਨੇ, ਸਾਨੂੰ ਆਪ ਵੱਡੇ ਰੰਗਾਂ ਦੇ ਵਿੱਚ ਰੰਗ ਲੈ, ਝੂਠੇ ਰੰਗ ਜੁੜੇ। ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਜਿਹੜਾ ਚੋਲਾ ਪਾਇਆ ਸੀ ਨਾ, ਉਹਨੂੰ ਇੱਥੇ ਮੇਰੇ ਵਰਗੇ ਬੜੇ ਨੇ ਕਹਿੰਦੇ ਨੇ ਨਾ, ਕਹਿੰਦੇ ਇਹੋ ਜਿਹਾ ਚੋਲਾ ਹੈ ਜਿਹੜਾ ਉਹ ਗੁਰੂ ਸਾਹਿਬ ਨੂੰ ਨਹੀਂ ਪਾਉਂਦਾ। ਗੁਰੂ ਸਾਹਿਬ ਦਾ ਕਿਹੜਾ ਚੋਲਾ ਪਾਉਂਦਾ ਹੈ? ਮਨ ਰੂਪੀ ਚੋਲਾ ਹੋਵੇ ਪਰ ਰੰਗਿਆ ਹੋਵੇ, ਨਾਮ ਦੇ ਨਾਲ ਗੱਲ ਤਾਂ ਬਣੇਗੀ ਤਾਂ ਸੋਵੇ, ਸਾਰੇ ਗੱਜ ਕੇ ਬਣਿਆ ਜੇ ਭਾਈ। ਫਿਰ ਜਥਾ ਫਿਰ ਸਾਰੀ ਸੰਗਤ ਗੱਜ ਕੇ ਬੋਲਿਆ, ਤੇਰਾ ਚੋਲਾ ਨਾਮ ਨੂੰ ਪਾਵੇ, ਮਾਇਆ ਵਾਲਾ ਰੰਗ ਨੰਗੇਆ, ਚੋਲਾ ਓਹ
ਆਓ ਭਗਤ ਦੀ ਕੀਤੀ ਪਰ ਕਾਰਨ ਕੀ ਹੈ
ਪੈਦਾ ਹੋਵੇਗਾ। ਪਰ ਫਿਰ ਧੀ ਨੇ ਜਨਮ ਲੈ ਲਿਆ ਤੇ ਧੰਨ ਬਾਬਾ ਮਨ ਸਿੰਘ ਜੀ ਕਹਿਣ ਲੱਗੇ ਕੀ ਨਾਂ ਰੱਖਿਆ ਇਸ ਬੱਚੀ ਦਾ? ਮਾਤਾ ਪ੍ਰਤਾਪ ਕੌਰ। ਕਹਿੰਦੇ ਇਹਦਾ ਪ੍ਰਤਾਪ ਇਹੋ ਜਿਹਾ ਹੋਵੇਗਾ, ਇਹਦੀ ਕੁੱਖ ਵਿੱਚੋਂ ਜਨਮ ਲੈਣ ਵਾਲਾ ਬੱਚਾ ਕਈਆਂ ਦੇ ਜੀਵਨ ਬਦਲ ਦੇਵੇ। ਮਾਤਾ ਪ੍ਰਤਾਪ ਕੌਰ ਦੀ ਕੁੱਖੋਂ ਜਨਮ ਲਿਆ ਧੰਨ ਬਾਬਾ ਈਸ਼ਰ ਸਿੰਘ ਬਾਦਲ ਜੀ। ਕੋਈ ਵੀ ਰਸਨਾ ਵਾਜੀ ਨਾ ਦੇ ਆਨੰਦ ਤਾਂ ਬੰਦਾ ਕਿ ਜਦੋਂ ਤੁਸੀਂ ਗੱਜ ਗੱਜ ਬੋਲੋਗੇ ਫਿਰ ਸਮੇਂ ਦਾ ਪਤਾ ਨਹੀਂ ਲੱਗਦਾ ਕਿ ਕਿੰਨਾ ਹੋ ਗਿਆ। ਪਹਿਲਾਂ ਰਾਸ ਬੋਲੇਗਾ, ਫਿਰ ਜਿੰਨੇ ਵੀ ਬਾਬਾ ਈਸ਼ਰ ਸਿੰਘ ਮਹਾਰਾਜ ਨੂੰ ਪ੍ਰੇਮ ਕਰਦੇ ਨੇ ਸਾਰੇ ਬੋਲੇ ਆ ਕਿ ਪਹਿਲਾਂ ਦਾਸ, ਫਿਰ ਜਪਾ, ਫਿਰ ਸਾਰੀ ਸੰਗਤ ਬੋਲਿਓ। ਕਹਿੰਦੇ ਮੈਂ ਸੁਪਨੇ ਦੇ ਵਿੱਚ ਹੀ ਧੰਨ ਬਾਬਾ ਨੰਦ ਸਿੰਘ ਜੀ ਦਿਸੇ।
ਕਹਿੰਦੇ ਭਾਈ ਆ ਜਾ ਹੁਣ ਤਾਂ ਸਾਡੀਆਂ ਵੀ ਅੱਖੀਆਂ ਤਰਸੀਆਂ ਪਈਆਂ ਆ ਜਾ ਭਾਈ ਤੈਨੂੰ ਸਾਡੀਆਂ ਅੱਖਾਂ ਸਾਡਾ ਹਿਰਦਾ ਸਾਡਾ ਦਿਲ ਹਜੇ ਵੀ ਉਡੀਕਦਾ ਪਿਆ ਹੈ ਕਿੱਥੇ ਹੈ ਆਪਣੇ ਅਸਲੀ ਟਿਕਾਣੇ ਤੇ ਆ ਕਹਿੰਦੇ ਅਮਰਤ ਵੇਲਾ ਹੋਇਆ ਤੇ ਭਾਈ ਕਹਿੰਦਾ ਭਾਵ ਕਿ ਬਾਬਾ ਕੀਸ਼ਰ ਸਿੰਘ ਭੱਜੇ ਭੱਜੇ ਮਾਤਾ ਪ੍ਰਤਾਪ ਕੌਰ ਕੋਲ ਗਏ ਜਾ ਕੇ ਕਹਿੰਦੇ ਮਾਂ ਧੰਨ ਬਾਬਾ ਨੰਦ ਸਿੰਘ ਜੀ ਨਾਨਕ ਸਰ ਕਲੇਰਾਂ ਵਾਲੇ ਮਹਾਂਪੁਰਸ਼ ਮੈਨੂੰ ਸੁਪਨੇ ਵਿੱਚ ਦਰਸ਼ਨ ਦੇ ਕੇ ਗਏ ਨੇ ਤੇ ਕਹਿੰਦੇ ਤੂੰ ਆ ਇੱਥੇ ਸਾਡੇ ਕੋਲ ਤੇ ਮਾਂ ਨੇ ਨਾ ਜਦੋਂ ਬੱਚਾ ਚੇਤ ਕਰੇ ਤੇ ਮਾਂ ਨੇ ਥੋੜ੍ਹਾ ਸਮਝਾਇਆ ਕਿ ਵਿਕਾਰ ਕਹਿੰਦੀ ਨਹੀਂ ਪੁੱਤ ਆਪਾਂ ਨਹੀਂ ਜਾਣਾ ਅਜੇ ਕਿੱਥੇ ਹੈ ਸਮਾਂ ਬਣਿਆ ਚਲਾ ਜਾ ਚਲੋ ਕਹਿੰਦੇ ਅਗਲੀ ਰਾਤ ਹੋਈ ਤੇ ਫਿਰ ਉਸੇ ਤਰ੍ਹਾਂ ਸੁਪਨੇ ਵਿੱਚ ਧੰਨ ਬਾਬਾ ਨੰਦ ਸਿੰਘ ਜੀ ਦਰਸ਼ਨ ਦਿੰਦੇ ਤੇ ਕਹਿੰਦੇ ਕਹਿੰਦੇ ਆ ਕਿੱਥੇ ਰਹਿ ਗਏ ਅਸੀਂ ਤੈਨੂੰ ਉਡੀਕਦੇ ਹਾਂ ਹੁਣ ਤਾਂ ਆ ਜਾ ਆਖੋ ਆਏ ਤੇ ਮਾਂ ਨੂੰ ਜਾ ਕੇ ਦੱਸਦੇ ਨੇ ਧੰਨ ਬਾਬਾ ਕੀਸ਼ਰ ਸਿੰਘ ਜੀ ਮਾਂ ਮੇਰੇ